मैं हाँ तोड़ा अपना होस्ट बाबा जी और तुसी देख रहे हो प्रोग्राम खोरे सच संताली दे। मेरे कोल रावलपिंडी दे सन ऑफ सॉयल सरदार कंवरजीत सिंह मलिक जिहड़े कि एक लैंड ऑनर सन जिन्हां दे फोर फादर्स इत्थे दे और किस तरीके नाल 47 आंदा और किस तरह सारा कुछ छड के इत्थे और ये कित्थे चले जाते हैं ये इन्हां नूं खुद भी नहीं सी पता कि संताली आएगा और सारा कुछ एकदम धर्म बरम हो जाएगा। राइट शुरू होंगे इन्हों जाना पवेगा। कोई सोच भी नहीं सकता कि मलिक साहब ने जोड़े फोर फादर्स ने इन्ने व्डे लैंडलॉर्ड न कोई बेदखल कर देगा अपनी ही मिट्टी तो। जी मलिक साहब तुम दसो कि 47 3 मार्च तो बाद की जी गल चल रही थी साड़ी वो दसो ती कि होया 3 मार्च तुम की देखा? मैं रावलपिंडी रहना सी ते रावलपिंडी दे विच कोई इतना कोई जुल्म नहीं होया, लेकिन रावलपिंडी दे आस पास जिहड़े विलेज सी जिहड़े तुहानूं नाम मैं पहले दसे है ते उन्हां विलेजां दे विच बड़ी भारी एट्रोसिटीज होई। लेडीज़ ने छालां मार दित्तियां खूहां दे विच ते कई लोगों ने अपनियां लेडीज़ नूं आप मार दिता ताकि इन्हां दी बेइज्जती ना की जाए। एक गल कर रहे ने थवा खालसा चवा खालसा डेरा खालसा और सागरी दी ते ए जिहड़े विलेज सी ए हिंदू सिख कितने 100 साल तो ए आपस में बिल्कुल ठीक ठाक हिंदू सिख ते मुसलमान ए इको जी रहिंदे सी भरावां भरावां दी जगह अपनियां रिश्तेदारियां जिहड़ियां दी इन्हां दे ब्याह शादी जिहड़े या इन्हां दे फंक्शन हुंदे सी सारे लोग अटेंड करदे सी ते पता नहीं ए मैडनेस क्यों कराई किसने कराई ए अज तक लोगों नूं नहीं पता। ते वैसे तुसी की सुनिया सी ओ केड़े लोग सन? सुनिया के लोकल लोग ते नहीं सन ओ? लोकल लोग मौलवी लोग इन्हां नूं उस्तान वाले सन ते लोग सारे बाहर दे सन ते क्योंकि ए पॉलिटिशियन जिहड़े ने सब तो भैड़े आदमी ए पॉलिटिशियन जिहड़े ने ए ने ते इन्हां लोगों ने कहा जिहड़े मौलवी लोगों नूं सी कि इन्हां लोगों नूं कढ दिओ ते ए जिहड़ा मेन परपज वाज या कढ दिओ या मार दिओ ते इस तरीके नाल ए पाकिस्तान बनिया ते पाकिस्तान बनन वेले दिस वाज द एम कि ए विल बी ए मुस्लिम पाकिस्तान। हालांकि जिन्ना साहब जिहड़े कहिंदे सी कि इट विल बी हिंदू सिख सारे इको जे रहणगे। जी बिल्कुल जनाह साहब का मैसेज तो यही सी सब वास्ते जिहड़ा कि अजकल लोग भुल चुके ने कि पाकिस्तान के अंदर मिनोरिटीज़ के उही राइट्स होंगे जिहड़े कि आम मुस्लिम के होंगे। फिर तुसी जदों 47 का पहले ही तुसी मूव कर गए इत्थों वो की स्टोरी सी? 47 दे पहलो नहीं मूव कीता। पार्टीशन दे जिहड़ी हुई है पार्टीशन हुई है 15 मार्च डेट अनाउंस होगी 15 मार्च ਵਿੱਚ ਪਾਰਟੀਸ਼ਨ ਹੋ ਜਾਏਗੀ ਅਤੇ ਲੋਕਾਂ ਨੇ 15 ਅਗਸਤ ਲੋਕਾਂ ਨੇ ਪਹਿਲਾਂ ਹੀ ਥੋੜ੍ਹੇ ਜਿਹੜੇ ਲੋਕ ਜਿਹੜੇ ਜ਼ਿਆਦਾ ਡਰ ਗਏ ਸੀ ਉਹ ਲੋਕ ਪਹਿਲੇ ਹੀ ਨਿਕਲਣੇ ਸ਼ੁਰੂ ਹੋ ਗਏ ਅਤੇ ਬਾਅਦ ਦੇ ਵਿੱਚ ਮੇਰੇ ਫਾਦਰ ਕਹਿੰਦੇ ਸੀ ਕਿ ਮੁਖਬੈਨ ਸਿੰਘ ਨੂੰ ਕੌਣ ਕੱਢੇਗਾ ਰਾਵਲਪਿੰਡੀ ਵਿੱਚੋਂ ਕਿਉਂਕਿ ਹੀ ਵਾਜ਼ ਸੋ ਵੈਲ ਨੋਨ ਪਰਸਨ ਅਤੇ ਹੁਣ ਉਹਨਾਂ ਨੇ ਕਿਹਾ ਮੇਰੇ ਚਾਚੇ ਨੇ ਕਿਹਾ ਵੀ ਤੁਸੀਂ ਲੇਡੀਜ਼ ਅਤੇ ਬੱਚਿਆਂ ਨੂੰ ਭੇਜ ਦਿਓ। ਸੋ ਅਸੀਂ ਤਿੰਨ ਬ੍ਰਦਰ ਮੈਂ ਸਭ ਤੋਂ ਛੋਟਾ ਨਿੱਕਾ ਅਤੇ ਮੇਰੀ ਭਰਜਾਈ ਜਿਹੜੀ ਕਿ ਮੇਰੇ ਬ੍ਰਦਰ ਜਿਹੜੇ ਕੈਮਲਪੁਰ ਪੋਸਟਡ ਸੀ ਉਹ ਅਸੀਂ ਪੰਜ ਆਦਮੀ ਅਸੀਂ ਚਲੇ ਗਏ ਰਾਵਲਪਿੰਡੀ ਤੋਂ ਬਾਈ ਫਰੰਟੀਅਰ ਮੇਲ ਟੂ ਸਹਾਰਨਪੁਰ ਅਤੇ ਉੱਥੋਂ ਬੱਸ ਲਈ ਅਤੇ ਵੀ ਵੈਂਟ ਟੂ ਮਸੂਰੀ ਅਤੇ ਮਸੂਰੀ ਤੋਂ ਅਸੀਂ ਵਾਪਸ ਆ ਗਏ ਅਤੇ ਵੀ ਕੇਮ ਟੂ ਦਿੱਲੀ ਅਤੇ ਦਿੱਲੀ ਅਸੀਂ ਫਾਦਰ ਦੇ ਦੋਸਤ ਅਤੇ ਨਾਲੇ ਰਿਸ਼ਤੇਦਾਰ ਸਰਦਾਰ ਜੈਦੇਵ ਸਿੰਘ ਕੋਲੋਂ ਅਸੀਂ ਰਹੇ ਉੱਥੇ ਅਤੇ ਫਾਦਰ ਨੇ ਐਟ ਦਾ ਸੇਮ ਟਾਈਮ ਆਪਣੀ ਜਿਹੜੀ ਕੋਠੀ ਸੀ ਰਾਵਲਪਿੰਡੀ ਵਾਲੀ ਉਹ ਇੱਕ ਖਵਾਜਾ ਮੁਹੰਮਦ ਮੈਨੂੰ ਨਾ ਭੁੱਲ ਗਿਆ ਤਾਂ ਮੈਂ ਬਾਅਦ ਵਿੱਚ ਨਾ ਦੱਸ ਦਿਆਂਗਾ
ਤੇ ਖਵਾਜਾ ਸਾਹਿਬ ਦੇ ਨਾਲ ਐਕਸਚੇਂਜ ਕੀਤੀ, ਜਿਹੜੀ ਕਿ ਐਕਸਚੇਂਜ ਲੇਟਰ ਆਨ ਜਿਹੜਾ ਕਸਟੋਡੀਅਨ ਆਫ ਇਵੈਕੂਏਟਿਡ ਪ੍ਰਾਪਰਟੀ ਸੀ ਉਸਨੇ ਰਿਜੈਕਟ ਕਰਤੀ ਅਤੇ ਫਾਦਰ ਨੇ ਕੇਸ ਕੀਤਾ ਅਤੇ ਉਹ ਸਾਨੂੰ ਕੋਈ 15 ਸਾਲ ਦੇ ਬਾਅਦ ਰਿਸਟੋਰ ਹੋ ਗਈ। ਲੇਕਿਨ ਸਾਨੂੰ ਅਲਾਟਮੈਂਟ ਉਸਦੀ ਹੋਈ ਸੀ ਪਹਿਲਾਂ, ਸੋ ਵੀ ਆਰ ਸਟੇਇੰਗ ਐਟ 43 ਰਾਜਪੁਰ ਰੋਡ ਡੇਲੀ। ਸੋ ਵੀ ਮੂਵਡ ਆਊਟ ਫਰੋਮ ਸਰਦਾਰ ਜਗਜੀਤ ਸਿੰਘ ਹਾਊਸ, ਕਿਉਂਕਿ ਮਦਰ ਕਹਿੰਦੇ ਸੀ ਕਿ ਮੈਂ ਆਪ ਰੋਟੀ ਪਕਾਵਾਂਗੀ ਅਤੇ ਆਪ ਹੀ ਰੋਟੀ ਖਾਓ ਸਾਰੇ ਤੁਸੀਂ। ਸੋ ਇਨ ਸਪਾਈਟ ਆਫ ਆਲ ਦੈਟ ਵੀ ਵੈਂਟ ਟੂ ਦੈਟ ਪਲੇਸ ਰਾਜਪੁਰ ਰੋਡ, ਅਤੇ ਮੈਂ ਆਪਣੀ ਮਾਂ ਨੂੰ ਆਪਣੇ ਹੱਥ ਦੇ ਨਾਲ ਰੋਟੀ ਪਕਾਉਂਦਿਆਂ ਹੋਇਆ ਦੇਖਿਆ ਉੱਥੇ, ਜਿਹੜੀ ਕਿ ਜਿਸ ਦੇ ਕੋਲ ਕਿ 5-6 ਨੌਕਰ ਸਨ ਇੱਥੇ ਰਾਵਲ ਪਿੰਡੀ ਸੈਦਪੁਰ ਰੋਡ ਚੌਕ ਸੈਦਪੁਰ ਰੋਡ। ਦੈਟਸ ਗ੍ਰੇਟ। ਅਤੇ ਤੁਸੀਂ ਜਦੋਂ ਇੱਥੋਂ ਗਏ ਹੋ ਤਾਂ ਤੁਹਾਨੂੰ ਬਚਪਨ ਦੇ ਵਿੱਚ ਆਖਿਰ ਤੁਹਾਡੇ 'ਚ ਦੋਸਤ ਸਨ, ਤੁਸੀਂ ਜਦੋਂ ਰਾਈਡਸ ਦੇਖੇ 3 ਮਾਰਚ ਤੋਂ ਬਾਅਦ ਜਿਹੜੇ ਨੇ ਦੇਖਣ ਤੋਂ ਬਾਅਦ, ਤੁਸੀਂ ਕੀ ਕੀ ਫੀਲ ਕਰਦੇ ਸੀ ਕਿ ਵੀ ਪਾਰਟੀਸ਼ਨ ਹੋਵੇਗੀ ਨਹੀਂ ਹੋਵੇਗੀ, ਤੁਸੀਂ ਕਿਸ ਤਰ੍ਹਾਂ ਦੋਸਤਾਂ ਨੂੰ ਦੁਬਾਰਾ ਮਿਲ ਪਾਓਗੇ ਨਹੀਂ ਮਿਲੋਗੇ, ਤੁਸੀਂ ਕੀ ਆਪਸ 'ਚ ਗੱਲਬਾਤ ਕਰਦੇ ਸੀ ਦੋਸਤ? ਦੇਖੋ ਜੀ, ਮੇਰੇ ਦੋਸਤ ਜਿਹੜੇ ਸੀ ਸਿਰਫ ਸਕੂਲ ਦੇ ਦੋਸਤ ਸੀ, ਅਤੇ ਮੁਸਲਮਾਨ ਸਾਡੇ ਸਕੂਲ ਦੇ ਵਿੱਚ 2 ਲੜਕੇ ਸੀ ਸਿਰਫ ਮੁਸਲਮਾਨ, ਅਤੇ ਉਹ 2 ਲੜਕੇ ਮੁਸਲਮਾਨ ਲੜਕੇ, ਉਹਨਾਂ ਨੂੰ ਆਪਸ਼ਨ ਸੀ ਕਿ ਤੁਸੀਂ ਧਾਰਮਿਕ ਦੀ ਕਲਾਸ ਜਿਹੜੀ ਹੈ ਉਹ ਲਓਗੇ ਕਿ ਨਹੀਂ ਲਓਗੇ, ਅਤੇ ਉਹ ਧਾਰਮਿਕ ਦੀ ਕਲਾਸ ਜਿਹੜੀ ਸੀ ਨਹੀਂ ਲੈਂਦੇ ਸੀ, ਅਤੇ ਅਸੀਂ ਸਾਰੇ ਲੋਕ ਧਾਰਮਿਕ ਦੀ ਕਲਾਸ ਲੈਂਦੇ ਸੀ, ਹਿੰਦੂ ਵੀ ਸਿੱਖ ਵੀ ਸਾਰੇ। ਅਤੇ ਇਹੀ ਰੂਲ ਸੀ ਸਨਾਤਨ ਧਰਮ ਸਕੂਲ ਜਿਹੜਾ ਕਿ ਸਾਡੇ ਨਾਲ ਨਾਲ ਹੀ ਲੱਗਦਾ ਸੀ ਬਿਲਕੁਲ ਇੱਕ ਤਰ੍ਹਾਂ। ਔਰ ਸਨਾਤਨ ਧਰਮ ਸਕੂਲ ਦੀ ਬੜੀ ਵਧੀਆ ਇਮਾਰਤ ਸੀ, ਅਤੇ ਇਹ ਦੋਨੋਂ ਸਕੂਲ, ਇਹ ਜਿਹੜਾ ਖਾਲਸਾ ਹਾਈ ਸਕੂਲ ਸੀ ਇਹ ਤਾਂ ਮਲਕਾਂ ਨੇ ਬਣਵਾਇਆ ਸੀ, ਅਤੇ ਇਹ ਜਿਹੜੇ ਕੁਕਰਾਨ ਬਰਾਦਰੀ ਹੈ ਇਹਨਾਂ ਨੇ ਵੀ ਕੰਟਰੀਬਿਊਟ ਕੀਤਾ ਸੀ, ਅਤੇ ਜਿਹੜੀ ਦੂਸਰੀ ਜਿਹੜੀ ਹੈ ਇਹ ਸਨਾਤਨੀਆਂ ਨੇ ਹੀ ਬਣਾਇਆ ਰਾਵਲ ਪਿੰਡੀ ਦੇ ਜਿਹੜੇ ਸਨ, ਅਤੇ ਐਨ ਇੰਪੋਜ਼ਿੰਗ ਬਿਲਡਿੰਗ, ਅਤੇ ਉਸ ਬਿਲਡਿੰਗ ਦੇ ਵਿੱਚ ਕ੍ਰਿਸ਼ਨ ਮਹਾਰਾਜ ਦੀ ਤਸਵੀਰ ਲੱਗੀ ਹੋਈ ਹੈ, ਤਸਵੀਰ ਨਹੀਂ ਜਿਹੜੀ ਕਿ ਸ਼ੀਸ਼ਿਆਂ ਦੇ ਨਾਲ ਬਣੀ ਹੋਈ ਹੈ, ਅਤੇ ਉਹ ਤਸਵੀਰ ਜਦ ਸੂਰਜ ਗਰੂਬ ਹੁੰਦਾ ਸੀ ਅਤੇ ਉਸ ਵੇਲੇ ਉਹ ਸ਼ੀਸ਼ੇ ਸਾਰੇ ਚਮਕਦੇ ਸਨ, ਅਤੇ ਉਹ ਮੈਂ ਆਪ ਦੇਖੀ ਹੋਈ ਹੈ, ਪਤਾ ਨਹੀਂ ਹੁਣ ਹੈ ਕਿ ਨਹੀਂ ਹੈ। ਅਤੇ ਸਾਡੇ ਸਕੂਲ ਦੀ ਜਿਹੜੀ ਇਮਾਰਤ ਹੈ ਉਸਦਾ ਜਿਹੜਾ ਵੱਡਾ ਹਾਲ ਸੀ ਉਹ ਸਾਰਾ ਬਣਿਆ ਹੋਇਆ ਸੀ ਟੀਕ ਵੁੱਡ ਦਾ, ਬਰਮਾ ਟੀਕ ਵੁੱਡ ਦਾ, ਅਤੇ ਉਹ ਸਭ ਤੋਂ ਵੱਡਾ ਹਾਲ ਰਾਵਲ ਪਿੰਡੀ ਦੇ ਵਿੱਚ ਉਹ ਹੀ ਸੀ, ਅਤੇ ਇਹ ਖਾਸੀਅਤ ਸੀ ਸਕੂਲ ਦੀ। ਅਤੇ ਸਾਡੇ ਦੋਸਤ ਜਿਹੜੇ ਸਨ, ਇੱਕ ਰਾਗੀ ਦਾ ਲੜਕਾ ਸੀ ਜਿਹੜਾ ਕਿ ਅਰਦਾਸ ਪੜ੍ਹਾਉਂਦਾ ਸੀ ਸਵੇਰੇ, ਅਤੇ ਇੱਕ ਸੀ ਸੰਤ ਸਿੰਘ, ਇੱਕ ਸੀ ਅਵਤਾਰ ਸਿੰਘ, ਅਤੇ ਇਹ ਹੁਣ ਮੈਨੂੰ ਕੋਈ ਵੀ ਨਹੀਂ ਮਿਲਿਆ ਇਹਨਾਂ ਦੇ ਵਿੱਚੋਂ ਬਾਅਦ ਦੇ ਵਿੱਚ। ਅਤੇ ਜਦ ਮੈਂ ਕਾਲਜ ਗਿਆ ਜਲੰਧਰ, ਅਤੇ ਤਾਂ ਮੈਂ ਨਵੇਂ ਦੋਸਤ ਬਣਾਏ ਉੱਥੇ ਜਾ ਕੇ, ਠੀਕ ਹੋ ਗਿਆ ਹੈ ਗੱਲ। ਅਤੇ ਤੁਸੀਂ ਜਦੋਂ ਇੱਥੇ ਰਹਿੰਦੇ ਸੀ ਪਿੰਡੀ, ਤੁਸੀਂ ਖੇਡਣ ਵਾਸਤੇ ਪਿੰਡੀ 'ਚ ਕਿੱਥੇ ਜਾਂਦੇ ਸੀ? ਖੇਡਣ ਵਾਸਤੇ ਜਾਈਦਾ ਸੀ ਜੀ ਆਪਣੇ ਪਹਿਲੇ ਤਾਂ ਬਚਪਨ ਦੀ ਖੇਡ ਦੇ ਵਿੱਚ ਜਾਈਦਾ ਸੀ ਆਪਣੇ ਬਖਸ਼ੀਆਂ ਦਾ ਲੜਕੇ ਸਨ, ਬਖਸ਼ੀਆਂ ਦੇ ਲੜਕੇ ਸਨ, ਦੋਤਰੇ ਸਨ ਬਖਸ਼ੀ ਦੇ, ਬਖਸ਼ੀ ਜਗਨਨਾਥ ਦੇ, ਅਤੇ ਉਹ ਜਗਨਨਾਥ ਨਹੀਂ ਕੋਈ ਹੋਰ ਨਾਂ ਸੀ, ਹੁਣ ਮੈਂ ਨਾਂ ਭੁੱਲਿਆ ਹੋਇਆ, ਮੈਨੂੰ ਯਾਦ ਆ ਜਾਏਗਾ, ਮੈਂ ਬਾਅਦ 'ਚ ਦੱਸ ਦਾਂਗਾ ਤੁਹਾਨੂੰ। ਅਤੇ ਉਹਨਾਂ ਦੇ ਦੋਤਰੇ ਸੀ, ਵੱਡੀ ਧੀ ਦੇ 3 ਲੜਕੇ, ਅਤੇ ਸਾਰਿਆਂ ਦੇ ਨਾਂ ਭੂਸ਼ਣ ਨਾਲ ਸ਼ੁਰੂ ਹੁੰਦੇ ਸੀ, ਅਤੇ ਵੱਡਾ ਲੜਕਾ ਉਸਨੂੰ ਅਸੀਂ ਭੂਸ਼ੀ ਬੁਲਾਉਂਦੇ ਹੁੰਦੇ ਸਾਂ, ਅਤੇ ਉਸਦੇ ਦੂਸਰੇ ਭਰਾ ਨੂੰ ਉਸ ਤੋਂ ਅਸੀਂ ਛਣਕੂ ਬੁਲਾਉਂਦੇ ਹੁੰਦੇ ਸਾਂ, ਅਤੇ ਤੀਸਰੇ ਭਰਾ ਨੂੰ ਕਾਲਾ ਬੁਲਾਉਂਦੇ ਹੁੰਦੇ ਸਾਂ, ਅਤੇ ਨਾ ਹੀ ਉਹ ਛਣਕੂ ਛਣਕਦਾ ਸੀ ਅਤੇ ਨਾ ਹੀ ਕਾਲਾ ਕਾਲਾ ਆਦਮੀ ਸੀ। ਅਤੇ ਉਹ ਜਿੱਥੇ ਕਦੇ ਜਾਣਾ ਮੈਂ, ਅਤੇ ਆਪਣੀ ਮੋਟਰ ਦੇ ਉੱਪਰ ਲੈ ਕੇ ਜਾਣਾ, ਭਾਵੇਂ ਸੈਦਪੁਰ ਰੋਡ ਚਲੇ ਜਾਓ, ਅਤੇ ਇਹ ਸਾਰਾ ਨਜ਼ਾਰਾ ਹੁੰਦਾ ਸੀ ਸਿਰਫ ਸਰਦੀਆਂ ਦੇ ਵਿੱਚ। ਸੈਦਪੁਰ ਚਲੇ ਜਾਓ ਅਤੇ ਉੱਥੇ ਇਹ ਜਿਹੜੇ ਉਹ ਹੈਂਡ ਪੰਡ ਕੋਰੋ ਪਾਂਡੋ ਦੇ ਪਾਂਡ ਬਣੇ ਹੋਏ ਇਹ ਉਸ ਵਕਤ ਮੌਜੂਦ ਸਨ, ਅਤੇ ਪੱਥਰ ਬਣਿਆ ਸੀ, ਪੱਥਰ ਦੇ ਨਾਲ
ਹੋਇਆ ਸੀ ਜਿਹੜਾ ਮੈਂ ਅੱਜ ਦੇਖ ਕੇ ਆਇਆ ਤੇ ਉਹ ਪਾਣ ਤੇ ਬਿਲਕੁਲ ਹੀ ਡਰਾਈ ਹੋ ਗਏ ਤੇ ਇਹ ਹੁਣ ਇਹਨਾਂ ਨੇ ਕਵਰ ਵੀ ਕਰ ਦਿੱਤਾ ਕਿਉਂਕਿ ਪਿੱਛੋਂ ਜਿਹੜਾ ਪਾਣੀ ਆਉਂਦਾ ਸੀ ਉਹ ਪਾਣੀ ਹੁਣ ਆਉਂਦਾ ਹੀ ਨਹੀਂ। सैदपुर विलेज की गल कर रहे हैं तो तुसी आज सैदपुर देखने लिए गए सी कैसा लगा तो सैदपुर मैंने आज सैदपुर लगा पहले तो छोटी जी जगह सी मेरे ख्याल में उत्थे घर होने ने उस वेले कोई 25-30 घर होने ते हुण अज ते लगा उत्थे मेला लगा होया लेकिन जड़ा जिस आदमी ने सानू दिखाया उत्थे दा सारे जिसे तस्वीरां लईयां गईयां ने ते ओह मैनू बड़ा मजा आया देख के ਤੇ ਉੱਥੇ ਮਜ਼ਾਰ ਵੀ ਬਣੀ ਹੋਈ ਹੈ ਇੱਕ ਗੁਰਦੁਆਰਾ ਵੀ ਬਣਿਆ ਹੋਇਆ ਇੱਕ ਤੇ ਮੰਦਿਰ ਵੀ ਬਣਿਆ ਹੋਇਆ ਇੱਕ ਇਸ ਤੋਂ ਜ਼ਿਆਦਾ ਹੋਰ ਆਦਮੀ ਨੂੰ ਕੀ ਕੀ ਖੁਆਇਸ਼ ਹੋ ਸਕਦੀ ਹੈ ਜੀ ਬਿਲਕੁਲ ਜੀ ਬਿਲਕੁਲ ਧਰਮਸ਼ਾਲ ਵੀ ਹੈ ਗੁਰਦੁਆਰਾ ਵੀ ਹੈ ਮੰਦਿਰ ਵੀ ਹੈ ਮਸਜਿਦ ਵੀ ਹੈ ਇੱਕ ਹੀ ਜਗ੍ਹਾ ਤੇ ਸਾਰਾ ਕੁਝ ਹੈ ਨਾਲ ਕੋਲ ਕੋਲ ਹੈ ਬਿਲਕੁਲ ਇਹ ਬੜਾ ਰੇਅਰ ਚੀਜ਼ ਹੈ ਜੀ ਬਿਲਕੁਲ ਇਹ ਰੇਅਰ ਚੀਜ਼ ਹੈ ਨਾਲੇ ਉੱਥੇ ਹੁਣ ਬੜਾ ਐਕਸਪੈਂਡ ਹੋ ਗਈ ਜਗ੍ਹਾ ਜੀ ਬਿਲਕੁਲ ਔਰ ਬੜਾ ਅੱਛੇ ਤਰੀਕੇ ਨਾਲ ਪ੍ਰਿਜ਼ਰਵ ਕੀਤਾ ਗਿਆ ਉਹਨਾਂ ਨੂੰ ਉਹ ਸੈਦਪੁਰ ਸੈਦਪੁਰ ਨਹੀਂ ਰਿਹਾ ਹੁਣ ਤੇ ਸੈਦਪੁਰ ਛੋਟਾ ਟਾਊਨ ਹੈ ਜੀ ਬਿਲਕੁਲ ਟਾਊਨ ਬਣਿਆ ਹੋਇਆ। ਚਲੋ ਜੀ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਔਰ ਤੁਸੀਂ ਦੇਖ ਰਹੇ ਹੋ ਖੋਰੇ ਸੱਚ ਸੰਤਾਲੀ ਦੇ ਔਰ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ ਫਿਰ ਹਾਜ਼ਰ ਹੋਵਾਂਗਾ ਕਿਸੇ ਹੋਰ ਸਟੋਰੀ ਨੂੰ ਲੈ ਕੇ।